ਹੈਲੋ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਉਦਯੋਗਿਕ ਵਪਾਰ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈਗਾ ਲੁਧਿਆਣਾ। ਇੱਥੇ ਜਿੰਨਾ ਮਰਜ਼ੀ ਸਸਤਾ ਕੱਪੜਾ ਲੈ ਲਓ ਤੁਹਾਨੂੰ ਮਿਲ ਜਾਊਗਾ। ਇਹ ਕੱਪੜਾ ਕਿੱਦਾਂ ਕੱਟਿਆ ਜਾਂਦਾ, ਕਿੱਦਾਂ ਤਿਆਰ ਹੁੰਦਾ, ਉਹ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤਾਂ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣਾ ਫੈਕਟਰੀ ਦੇ ਅੰਦਰ, ਸਟੋਰ 'ਚ ਪਹੁੰਚ ਚੁੱਕੇ ਹਾਂ ਆਪਾਂ। ਇੱਥੇ ਕੱਪੜਾ ਪਹਿਲਾਂ ਡਾਇੰਗ ਹੋ ਕੇ ਆਪਾਂ ਉਹ ਤੁਹਾਨੂੰ ਨਹੀਂ ਦਿਖਾਇਆ। ਆਪਾਂ ਜਿਹੜਾ ਤਿਆਰ ਹੋ ਕੇ ਕੱਪੜਾ ਆਇਆ ਉਹਦੇ ਤੋਂ ਅੱਗੇ ਦੇਖਦੇ ਹਾਂ ਵੀ ਕਿੱਦਾਂ ਕੱਟਿਆ ਜਾਂਦਾ, ਕਿੱਦਾਂ ਰੱਖਿਆ ਜਾਂਦਾ, ਉਹ ਸਾਰਾ ਕੁਝ ਦੇਖਦੇ ਹਾਂ। ਉਸ ਤੋਂ ਬਾਅਦ ਮਿੱਤਰੋ, ਜਿਹੜੇ ਵੀ ਕਟਿੰਗ ਮਾਸਟਰ ਹੁੰਦੇ ਆ, ਜਿਹੜੇ ਵੀ ਮਤਲਬ ਕੱਪੜੇ ਨੂੰ ਕੱਟਦੇ ਆ, ਉਹ ਰੋਲ ਖੋਲ ਕੇ ਇਹਨਾਂ ਨੂੰ ਰੈਸਟ ਪੋਜੀਸ਼ਨ ਵਿੱਚ ਰੱਖ ਦਿੰਦੇ ਆ। ਰੈਸਟ ਪੋਜੀਸ਼ਨ 'ਚ ਰੱਖਣ ਤੋਂ ਬਾਅਦ ਇਹਦੀ ਲੇਅਰ ਲਾਈ ਜਾਂਦੀ ਆ ਵੀ ਜਿੰਨੇ ਪੀਸਾਂ ਦਾ ਤੁਹਾਨੂੰ ਕੱਟਣਾ ਹੁੰਦਾ, ਮੰਨ ਲਓ 2000 ਕੱਟਣਾ, 3000 ਕੱਟਣਾ, ਉਸ ਹਿਸਾਬ ਨਾਲ ਇਹਦੀ ਲੇਅਰ ਲਗਾਈ ਜਾਂਦੀ ਹੈ। ਕੱਪੜੇ ਦੀ ਲੇਅਰ ਲਗਾਉਣ ਤੋਂ ਬਾਅਦ ਪੈਟਰਨ ਰੱਖ ਕੇ ਇਹਦੇ ਉੱਪਰ L M XL ਜੋ ਵੀ ਆਪਾਂ ਪੀਸ ਕੱਟਣਾ ਹੁੰਦਾ ਉਹਦੀਆਂ ਨਿਸ਼ਾਨੀਆਂ ਲਾਈਆਂ ਜਾਂਦੀਆਂ। ਉਸ ਤੋਂ ਨਿਸ਼ਾਨੀਆਂ ਲਾਉਣ ਤੋਂ ਬਾਅਦ ਇੱਕ ਮਸ਼ੀਨ ਹੁੰਦੀ ਹੈ ਜਿਹਨੂੰ ਕਟਿੰਗ ਮਸ਼ੀਨ ਕਹਿੰਦੇ ਆ, ਉਹਦੇ ਨਾਲ ਇਹ ਕੱਪੜਾ ਸਾਰਾ ਕੱਟਿਆ ਜਾਂਦਾ। ਇਹ ਸੀਗੀ ਪੂਰੀ ਵੀਡੀਓ। ਅੱਗੇ ਤੋਂ ਅੱਗੇ ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।